नमस्कार, स्वागत है तुहाडा पीटीसी न्यूज़ से प्रोग्राम हाल हल्के दा। अज गल करांगे विधानसभा हलका गुरूहर साहिब। विधानसभा हलका गुरूहर साहिब करीब 166 पिंड हैं, जिन्हां विचों 44 पिंडां दा विवाद चल रहा है, क्योंकि इन्हां पिंडां दीआं वोटां तां हलका गुरू साहिब विच हन पर इन्हां नूं तहसील जलालाबाद लगदी। हल्के दे कुल 164,523 वोटर हैं, जिन्हां विचों 85,566 मेल और 79,029 फीमेल वोटर हैं। नगर कौंसल कुरसा की जो गल करिए इतों 15 वार्ड। साहिब के बाजार के मेन बाजार जिसे कुछ दुकानदार मेरे मौजूद हैं, जानना चाहेंगे दुकानदार की समस्यावान बाजार में जरा ट्रैफिक की बहुत बड़ी समस्या है जी। इतने लोग बहुत परेशान होंगे है, आ देखो तुम साढ़े मगर ही देख लो, मतलब ट्राले ट्रैक्टर सब बाजार में वाड़ी जाते हैं, कोई रूल नहीं गा, कोई फॉलो नहीं करता जी। बाजार सुरक्षा का और बाजार के व्यापार का की प्रश्न है? बाजार में समस्या बहुत ज़्यादा जी, सब तो वड्डी ना चोरी दी। साढ़े बाहरों कोई भी ट्रांसपोर्टर आपके ट्रक से या किसी व्हीकल से बाजार में समान ट्रांसपोर्ट नहीं करता जी, क्योंकि उन्हें कितने भी हिलार के उन्होंने पिस्तौल की नोक से या उन्होंने किसी भी तरह का डरावा दे के उन्हें तो समान लाया जाता है। गट्टे चावलों के कई बार लत्थे साढ़े दाल आदि ने सप्लाई वो लै जाए जी। चोरी की समस्या बहुत ज़्यादा, गाहक डरता बाइक से कार से आना नहीं कि साड़ी चीज़ पता नहीं कदों चक्की जानी है। इन्ना बुरा हाल है जी प्रशासन का, इनिया चोरिया लुटा दिन दिहाड़े हो रही जी, किसी किस्म की कोई नत नहीं पाई जा रही, कोई प्रशासन को इस गल का फिक्र नहीं, हर दुकानदार हर वर्ग गैसट पूरा परेशान है जी इस सिस्टम तो। इस विषय से पुलिस का संपर्क है, पुलिस ने तुहाडे तक हुंदा की कीता? देखो जी, असी समझते नहीं कि किसी किस्म का पुलिस का इतने कंट्रोल है। इवन दैट चोरों ने जिहड़ियां चोरियां कीतियां सी रिकॉर्डिंग वगैरह साढ़े व्यापार मंडल थ्रू असीं उन्होंने तक पहुँचाइया है, सानू कोई जवाब ये दिते जाते हैं। जदों तुसीं इन्हां चोरों नूं वेखो तो सानू दस्यो, जबकि ये काम है जिहड़ा पुलिस दा, तां वी सानू कहा जाता है जे तुसीं उह चोरों नूं पछाणो तो सानू दस्या जे। इवन दैट कि असीं उन्होंने रिकॉर्डिंग तक दे रखे। गुरु साहिब बाईपास के नज़दीक कुट्टी रोड, जिस तुसीं मेरे पिछे तस्वीरां च देख सकते हो कि बहुत बुरी तरह ये टुटी हुई सड़क है। इस सड़क में करीब 6 महीने पहला सीवरेज पाने लिए पुटिया सी, लेकिन उस तो बाद लवार छड़ दिता गया और आए दिन जदों इतने बरसात होती है तो एक दलदल का रूप धारण कर जाती है। मेरे नाल मौजूद ने कुट्टी रोड के वसनीक, की समस्या है आ रही है इस सड़क? समस्या यही नहीं बई, सड़क जल्दी जल्दी बना रहे हैं तो जो कि व्हीकल जोड़े जाने भरी गड्डी तो बंदा इधरों जा ही नहीं सकता जी, तो जो भरी गड्डी इतों लंघानी होंगी बहुत ही अड़चन आनी है, बहुत मुश्किलों का सामना करना पैंता है। कई बार तो गड्डी साड़ी इतने थान जगह जी पोली हो बह जी गड्डी, तो उस कारण सूँ ज़्यादा मुश्किलों का सामना करना पैंता है। गुरु हर साहिब के विचकार वार्ड नंबर 4 बस्ती गुरकरण सिंह, तस्वीर तुम देख सकते हो, क्या ये शहर का सेंटर नज़र आ रहा? एक छप्पड़ जिस तरह को पिंड का छप्पड़ हो, गंदा पानी बुरी तरह खड़ा और आरे दुआरे बस्ती की होगी लोगों की जिंदगी। मेरे नाल मौजूद ने इतों के बसनीक बुजुर्गों, की समस्या है, की वजह है ये पानी खड़ोता? पानी सीवरेज का सारा घर का पानी हो गया, बड़े दुखी है, मच्छर बड़ा लड़ता है, कोई कहो सारे लेंदा गा साडे आके। की कहना चाहोगे तुसी इस सीवरेज के बारे? सर जी ये नहीं सिवरेज के गलियां का भी सिवरेज इस तरह ही है, साडे बूहे अगे जाके देखो छप्पड़ सारी बस्ती दा ही है, आवला डिपू दे नाल इत्थे हीरा सोडी भी आया लेकिन उन्ने भी कोई सुर जवाब नहीं दिता, वोटा लैन वटी सारे आंदे ने भी सानू वोट पाओ, जे यही आ रहा असीं किसे नूं नहीं वोट पाणी। बस्ती करम सिंह वार्ड नंबर 4 ये गली तुसीं देख रहे हो, क्या जा रहा कि ये MC दी गली है जिहदे विच इलाकेदार नगर कौंसल दा साबका MC भी रहिंदा है, और गली के हालात वेख के लगता है कि इतने शायद ही कभी कोई इट लाई गई होवे। इतों के वसनीक मेरे नाल खड़े ने, दसोगे माता जी की समस्या तुहाडी? अगे शहर दे वेखो की हाल बनिया पिया, कूड़ा घर दे अगे पिया, कोई तां ने करोना चाल दी पई, ते गरीबां वास्ते नहीं पता वी करोना चाल दी पई,
ਮਾਤਾ ਜੀ ਕੀ ਕਦੋਂ ਦੀ ਗਲੀ ਨਹੀਂ ਇਹ ਤੁਹਾਡੀ ਬਣੀ ਪਿਛਲੀਆਂ ਚੋਣਾਂ ਵੇਲੇ ਕੀ ਵਾਅਦਾ ਕੀਤਾ ਗਿਆ ਸੀ ਉਦੋਂ ਵੀ ਇਹ ਕੀਤਾ ਗਿਆ ਸੀ ਵਾਅਦਾ ਟੋਡਾ ਤਾਂ ਗੁਰੂ ਸਾਜੜੀਆ ਘਰ ਬਣਾ ਦਿਆਂਗੇ ਵਧੀਆ ਗਲੀਆਂ ਨਾਲੀਆਂ ਬਣਾ ਦਿਆਂਗੇ ਤੇ ਕੁਛ ਨੀ ਸਾਡੇ ਤੇ ਬਣਿਆ ਕੀ ਨਾ ਗੁਰੂ ਹਰਸਾਏ ਰੇਲਵੇ ਸਟੇਸ਼ਨ ਜਿੱਥੋਂ ਕਿ ਬਹੁਤ ਸਾਰੀਆਂ ਟ੍ਰੇਨਾਂ ਅਪ ਐਂਡ ਡਾਊਨ ਕਰਦੀਆਂ ਸਨ ਪਰ ਕਰੋਨਾ ਕਾਲ ਤੋਂ ਬਾਅਦ ਅੱਧੀਆਂ ਟ੍ਰੇਨਾਂ ਬੰਦ ਪਈਆਂ ਨੇ ਜਿਸ ਕਰਕੇ ਇੱਥੋਂ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਸਾਰੀ ਵੱਡੀ ਸਮੱਸਿਆ ਆ ਰਹੀ ਹੈ ਕਿਉਂਕਿ ਬੱਸ ਸਰਵਿਸ ਵੀ ਇੱਥੋਂ ਬਹੁਤ ਲੰਬੀ ਪੈਂਦੀ ਹੈ ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਸ਼ਹਿਰ ਵਾਸੀ ਚਰਨਜੀਤ ਸਿੰਘ ਜੀ ਜਾਣਦੇ ਹਾਂ ਕੀ ਸਮੱਸਿਆ ਇਹ ਟ੍ਰੇਨਾਂ ਬੰਦ ਹੋਣ ਤੋਂ ਕਰਦੀ ਬਹੁਤ ਲੰਬੇ ਸਮੇਂ ਤੋਂ ਸਾਡੀ ਮੰਗ ਰਹੀ ਕਿ ਰਾਤ ਦਾ ਟਰੈਕ ਜਿਹੜਾ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਅਬੋਹਰ ਤੱਕ ਇਹ ਖੋਲ੍ਹਿਆ ਜਾਵੇ ਪਿਛਲੇ ਲਗਭਗ ਦੋ ਢਾਈ ਢਾਈ ਤਿੰਨ ਸਾਲ ਤੋਂ ਇਹ ਅਸੀਂ ਮੰਗਾਂ ਕਰਦੇ ਆ ਰਹੇ ਹਾਂ ਕਿ ਰਾਤ ਦਾ ਟਰੈਕ ਖੁੱਲ੍ਹੇ ਤਾਂ ਕਿ ਲੰਮੇ ਰੂਟ ਦੀਆਂ ਗੱਡੀਆਂ ਇੱਥੋਂ ਨਿਕਲਣ ਚੱਲਣ ਸੰਗਤਾਂ ਨੂੰ ਸਵਾਰੀਆਂ ਨੂੰ ਇਸ ਦਾ ਫਾਇਦਾ ਹੋਵੇ ਔਰ ਸਰਕਾਰ ਨੂੰ ਫਾਇਦਾ ਹੋਵੇ ਕਿਉਂਕਿ ਸਰਕਾਰ ਨੂੰ ਫਾਇਦਾ ਹੋਏਗਾ ਤਾਂ ਦੀ ਟ੍ਰੇਨਾਂ ਚੱਲਣਗੀਆਂ ਸਰਕਾਰ ਵੀ ਘਾਟੇ 'ਚ ਜਾ ਰਹੀ ਹੈ ਅਤੇ ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ ਇਹ ਸਟੇਸ਼ਨ ਜਿਹੜਾ ਰੋਡ ਤੋਂ ਜੀ ਟੀ ਰੋਡ ਤੋਂ ਲਗਭਗ 6 ਕਿਲੋਮੀਟਰ ਦੂਰ ਗੋਲੂਕੇ ਮੋੜ 'ਤੇ ਸੰਗਤ ਨੂੰ ਬੱਸਾਂ 'ਤੇ ਚੜ੍ਹਨ ਲਈ ਜਾਣਾ ਪੈਂਦਾ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਕੇ ਉੱਥੇ ਜਾਣਾ ਪੈਂਦਾ ਸੰਗਤ ਨੂੰ ਔਰ ਜਾਣ ਵਾਸਤੇ ਘੰਟਾ ਘੰਟਾ ਲੋਕਲ ਬੱਸਾਂ ਦਾ ਇੰਤਜ਼ਾਰ ਕਰਨਾ ਪੈਂਦਾ ਪੁਲ 'ਤੇ ਖੜੋ ਕੇ ਫਿਰ ਕਿਤੇ ਜਾ ਕੇ ਬੱਸ ਮਿਲਦੀ ਹੈ ਫਿਰ ਅੱਗੇ ਜਾ ਕੇ ਰੋਡ ਤੋਂ ਜਾ ਕੇ ਬੱਸ ਪਕੜਨੀ ਪੈਂਦੀ ਹੈ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਪੁਰਜ਼ੋਰ ਮੰਗ ਹੈ ਸਾਰੇ ਇਲਾਕੇ ਦੀ ਕਿ ਰਾਤ ਦਾ ਟਰੈਕ ਖੋਲ੍ਹਿਆ ਜਾਵੇ ਜੋ ਬੰਦ ਪਿਆ ਲੰਮੇ ਸਮੇਂ ਤੋਂ ਕਈ ਵਰੇ ਪਹਿਲਾਂ 1 ਕਰੋੜ ਦੀ ਲਾਗਤ ਨਾਲ ਬਣੇ ਗੁਰੂ ਸਾਹਿਬ ਦੇ ਨਵੇਂ ਬੱਸ ਸਟੈਂਡ ਜਿਸ ਦੀ ਬਿਲਡਿੰਗ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਸੀ ਔਰ 23 ਫਰਵਰੀ 2019 ਨੂੰ ਇੱਥੇ ਵਿਧਾਇਕ ਅਤੇ ਸਾਬਕਾ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਨੇ ਇਸਦਾ ਉਦਘਾਟਨ ਵੀ ਕੀਤਾ ਸੀ ਪਰ 2 ਸਾਲ ਬੀਤ ਜਾਣ ਤੋਂ ਬਾਅਦ ਅੱਜ ਤੱਕ ਨਾ ਤਾਂ ਇੱਥੇ ਕੋਈ ਬੱਸ ਆਈ ਹੈ ਨਾ ਕੋਈ ਇੱਥੇ ਯਾਤਰੀ ਨਜ਼ਰ ਆ ਰਿਹਾ ਹੈ ਨਾ ਕੋਈ ਸਾਫ਼ ਸਫਾਈ ਕਹਿਣ ਨੂੰ ਬੱਸ ਸਟੈਂਡ ਬਣਾਏ ਗਏ ਹਨ ਪਬਲਿਕ ਵਾਲੇ ਲੇਕਿਨ ਉਹਨਾਂ ਦੇ ਅੰਦਰ ਨਸ਼ੇ ਕਰਨ ਵਾਲਿਆਂ ਦਾ ਅੱਡਾ ਬਣਿਆ ਹੋਇਆ ਮੌਜੂਦ ਨੇ ਮੇਰੇ ਨਾਲ ਸਾਹਮਣੇ ਬੱਸ ਸਟੈਂਡ ਦੇ ਦੁਕਾਨਾਂ ਵਾਲੇ ਦੁਕਾਨਦਾਰ ਜੋ ਕਿ ਪਰੇਸ਼ਾਨ ਹਨ ਜਿਨ੍ਹਾਂ ਨੇ ਇਹ ਸੋਚ ਕੇ ਇੱਥੇ ਦੁਕਾਨਾਂ ਬਣਾਈਆਂ ਸਨ ਕਿ ਬੱਸ ਸਟੈਂਡ ਆਏਗਾ ਔਰ ਉਹਨਾਂ ਦਾ ਕਾਰੋਬਾਰ ਵਧੇਗਾ ਪਰ ਅੱਜ ਸਮਾਂ ਬੀਤ ਜਾਣ ਦੇ ਬਾਅਦ ਵੀ ਇਹ ਬੱਸ ਸਟੈਂਡ ਚਾਲੂ ਨਹੀਂ ਹੋਇਆ ਕਿਵੇਂ ਦੇਖਦੇ ਹੋ ਇੱਥੋਂ ਤੁਸੀਂ ਕਿ ਇਹ ਬੱਸ ਸਟੈਂਡ ਨਾ ਚਾਲੂ ਹੋਣ 'ਚ ਕੀ ਨੁਕਸਾਨ ਹੋਇਆ ਮੈਂ ਅਮਨਦੀਪ ਗਿਰਦਰ ਮੇਰੀ ਦੁਕਾਨ ਜਿਹੜੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ ਜੀ ਜਦੋਂ ਬੱਸ ਸਟੈਂਡ ਬਣਨਾ ਸ਼ੁਰੂ ਹੋਇਆ ਸੀ ਤਾਂ ਸਾਨੂੰ ਬੜੀਆਂ ਉਮੀਦਾਂ ਸੀ ਜਦੋਂ ਬੱਸ ਸਟੈਂਡ ਬਣੇਗਾ ਇੱਥੇ ਆਵਾਜਾਈ ਹੋਏਗੀ ਅਤੇ ਦੁਕਾਨਾਂ ਦੇ ਲੋਕਾਂ ਦਾ ਇੱਥੇ ਕੋਈ ਚਾਹ ਦਾ ਕੰਮ ਕਰੇਗਾ ਹੋਟਲ ਲੋਕਾਂ ਨੂੰ ਬੜੀ ਉਮੀਦ ਸੀ ਸਾਨੂੰ ਵੀ ਉਮੀਦ ਸੀ ਕੰਮ ਚੱਲੇਗਾ ਪਰ ਬੱਸ ਸਟੈਂਡ ਤਾਂ ਫਰਵਰੀ 2019 'ਚ ਮੂਹਰਤ ਹੋਇਆ ਇੱਥੇ ਕਦੀ ਕੋਈ ਬੱਸ ਨਹੀਂ ਆਈ ਜੀ ਤੁਸੀਂ ਆਪ ਹੀ ਦੇਖ ਲਓ 1 ਕਰੋੜ ਦੀ ਲਾਗਤ ਨਾਲ ਏਸੀ ਬੱਸ ਸਟੈਂਡ ਬਣਿਆ ਸੀ ਤੁਸੀਂ ਮੇਰੇ ਪਿੱਛੇ ਵੇਖੋ ਸਾਰੇ ਦਰਵਾਜ਼ੇ ਕੋਈ ਦਰਵਾਜ਼ਾ ਨਹੀਂ ਜੀ ਅੰਦਰ ਚਲੇ ਜਾਓ ਸਰਿੰਜਾਂ ਪਈਆਂ ਇੱਥੇ ਨਸ਼ਾ ਕਰਨ ਵਾਲੇ ਦਾ ਅੱਡਾ ਬਣ ਗਿਆ ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਸਾਰੇ ਪਾਸੇ ਵੇਖੋ ਇੰਨਾ ਘਾਹ ਉੱਗਿਆ ਪਿਆ ਜੀ ਮੈਂ ਧੰਨਵਾਦ ਕਰਨਾ ਅੱਜ PTC ਚੈਨਲ ਆਏ ਨੇ ਮੈਨੂੰ ਉਮੀਦ ਹੈ ਇਹਨਾਂ ਦੇ ਆਉਣ ਨਾਲ ਇੱਥੇ ਸ਼ਾਇਦ ਕੋਈ ਟਰਾਂਸਪੋਰਟ ਮੰਤਰੀ ਬੜੇ ਬੜੇ ਵੱਡੇ ਦਾਅਵੇ ਕਰਦੇ ਨੇ TV 'ਚ ਮੈਂ ਆਹ ਕਰਤਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਥੋੜ੍ਹੀ ਜਿਹੀ ਨਿਗਾਹ ਇੱਧਰ ਵੀ ਮਾਰੋ ਪੰਜਾਬ ਸਰਕਾਰ ਨੇ ਕਰੋੜ ਦੀਆਂ ਘੱਟੋ ਘੱਟ ਲਾ ਕੇ ਅਤੇ ਬਿਲਡਿੰਗ ਬਣਾਈ ਬਿਲਡਿੰਗ ਕਮ ਸੇ ਕਮ ਬੱਸਾਂ ਵਾਸਤੇ ਬਣਾਇਆ ਬੱਸ ਅੱਡਾ ਅਤੇ ਉਹ ਜੇ ਉਦੋਂ ਨੂੰ ਚਲਾਉਣਾ ਨਹੀਂ ਤਾਂ ਫਿਰ ਬੱਸ ਅੱਡਾ ਬਣਾਉਣ ਦਾ ਫਾਇਦਾ ਕੀ ਚੋਰ ਉੱਥੋਂ ਦੇ ਬੂਹੇ ਬਾਰੀਆਂ ਪੱਟ ਕੇ ਲੈ ਗਏ ਨੇ ਪੱਖੇ ਲਾਹ ਕੇ ਲੈ ਗਏ ਨੇ ਜੋ ਵਾਸ਼ ਬੇਸਨ ਬਣਿਆ ਸੀ ਉਹ ਤੋੜ ਭੰਨ ਦਿੱਤਾ ਜਿਹੜੇ ਸ਼ੀਸ਼ੇ ਲੱਗੇ ਸਾਰਾ ਤੋੜ ਜਾਣੀ ਕਿ 70-80 ਹਜ਼ਾਰ ਰੁਪਏ ਦਾ ਨੁਕਸਾਨ ਕੀਤਾ ਉਹਨਾਂ ਨੇ ਚਾਰ ਸਾਲ ਤੋਂ ਬਾਅਦ ਹੁਣ ਜਦੋਂ ਇਲੈਕਸ਼ਨ ਆ ਗਏ ਨੇ ਹੁਣ ਜਦੋਂ ਲੋਕ ਜਵਾਬ ਮੰਗ ਰਹੇ ਨੇ
ਹੁਣ ਰਾਣਾ ਸਾਹਿਬ ਜਿਹੜੇ ਨੇ ਉਹ ਦਿਖਾ ਰਹੇ ਨੇ ਆਪਣਾ ਮਤਲਬ ਪਰਫੋਰਮੈਂਸ ਦਿਖਾ ਰਹੇ ਨੇ 2-3 ਕਰੋੜ ਦੀ ਲਾਗਤ ਜਿਹੜੀ ਹੈ ਉਹਦੇ ਨਾਲ ਇਹ 4 ਚੌਂਕ ਉਹਨਾਂ ਨੇ ਫਰਨਿਸ਼ ਕੀਤੇ ਨੇ ਔਰ ਉਹ ਸਰਕਾਰ ਵਾਸਤੇ ਇਹ 2-3 ਕਰੋੜ ਰੁਪਏ ਦੀ ਕੋਈ ਵੈਲਿਊ ਨਹੀਂ। ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਮੁੱਦੇ ਨੇ ਉਹਨਾਂ 'ਤੇ ਪੰਜਾਬ ਕਾਂਗਰਸ ਸਰਕਾਰ ਕੰਮ ਨਹੀਂ ਕਰ ਰਹੀ। ਉਹਦੇ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ ਔਰ ਕਰਜ਼ਾ ਮਾਫੀ ਹੈ, ਇਹਨਾਂ ਦੇ ਵਿੱਚ ਜਿਹੜੀ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਰਹੀ ਹੈ। ਪਿਛਲੇ 5 ਸਾਲਾਂ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਬਹੁਤ ਹੀ ਨਜਾਇਜ਼ ਮਤਲਬ ਕਿ ਨਸ਼ੇ ਮਤਲਬ ਕਿ ਵੇਚ ਰਿਹਾ ਗੁਰੂ ਸਾਹਿਬ ਦੇ ਵਿੱਚ, ਚੋਰੀਆਂ ਠੱਗੀਆਂ ਦੇ ਬਹੁਤ ਹੀ ਮਾਮਲੇ ਦਰਜ ਨੇ ਔਰ ਸਾਡੇ ਹੀ ਪਿੰਡ ਬਾਜੇ ਕੀ ਪਿੰਡ ਹੈ ਮੇਰਾ, ਅਸੀਂ ਉੱਥੋਂ ਬਿਲੋਂਗ ਕਰਦੇ ਹਾਂ ਅਤੇ ਸਾਡੇ ਆਪਦੇ ਮੈਂ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਅਤੇ ਮੇਰੀ ਇਸ ਟਾਈਮ ਉੱਥੇ ਸਟੱਡੀ ਚੱਲ ਰਹੀ ਹੈ ਅਤੇ ਮੇਰੇ ਆਪਦੇ 4 ਪਰਚੇ ਮੇਰੇ ਉੱਪਰ ਅਤੇ ਇਸ ਕਾਰਨ ਬਹੁਤ ਹੀ ਮਤਲਬ ਯੂਥ ਨੂੰ ਪਰੇਸ਼ਾਨ ਕਰ ਰਿਹਾ ਅਤੇ ਆਪਣਾ ਕਿਹਦਾ ਨਸ਼ਿਆਂ ਦਾ ਤਾਂ ਦਿਨ ਜੇਲ੍ਹਾਂ ਭਰਦੀਆਂ ਰਾਣੇ ਗੁਰਮੀਤ ਸਿੰਘ ਸੋਢੀ ਨੇ, ਇੱਥੇ ਫਿਰੋਜ਼ਪੁਰ ਵਿੱਚ ਵੀ ਇਹਦਾ ਕੰਮ ਚੱਲ ਰਿਹਾ, ਗੁਰੂ ਸਾਹਿਬ ਤਾਂ ਚੱਲਣਾ ਹੀ ਚੱਲਣਾ। ਸਾਡੇ ਗੁਰੂ ਹਰ ਸਾਹਿਬ ਦੇ ਵਿੱਚ ਰਾਣੇ ਸੋਢੀ ਨੇ ਪਿਛਲੇ 5 ਸਾਲਾਂ ਦੇ ਵਿੱਚ ਇੰਨਾ ਕੁ ਅੱਤਿਆਚਾਰ ਮਚਾਇਆ, ਚਾਹੇ ਉਹ ਕਿਸੇ ਪਿੰਡ ਦੇ ਵਿੱਚ ਆਪਾਂ ਵੇਖ ਲਈਏ, ਪਿੰਡਾਂ ਦੇ ਵਿੱਚ ਨਜਾਇਜ਼ ਪਰਚੇ, ਚਾਹੇ ਉਹ ਛੋਟੇ ਬੱਚੇ ਹੈ, ਸਕੂਲ 'ਚ ਪੜ੍ਹਨ ਵਾਲੇ ਬੱਚੇ ਹੈ, ਕਾਲਜਾਂ 'ਚ ਪੜ੍ਹਨ ਵਾਲੇ ਸਟੂਡੈਂਟ ਹੈ, ਚਾਹੇ ਉਹ ਬੀਬੀਆਂ ਭੈਣਾਂ ਹੈ, ਕਿਸੇ ਨੇ ਨਹੀਂ ਬਖਸ਼ਿਆ। ਨਜਾਇਜ਼ ਪਰਚੇ ਚਾਹੇ ਉਹ 307 ਹੈ, 452 ਤਾਂ ਇਹਨਾਂ ਵਾਸਤੇ ਆਮ ਜੀ ਗੱਲ ਹੈ। ਕਾਂਗਰਸ ਦੀ ਜਿਹੜੇ ਫੋਕੀਆਂ ਫੈਂਟਰ ਮਾਰਦੇ ਨੇ ਵੀ ਅਸੀਂ ਬਹੁਤ ਵਿਕਾਸ ਕੀਤਾ, ਇੱਕ ਵਿਕਾਸ ਦੇ ਨਾਂ 'ਤੇ ਡੋਂਗਰ ਚਾਇਆ ਗਿਆ ਸੀ ਅਤੇ ਜੋ ਕਿ ਇਹਨਾਂ ਨੇ ਆਪਦੀਆਂ ਜੇਬਾਂ ਭਰੀਆਂ ਨੇ, ਵਿਕਾਸ ਨਾਂ ਦੀ ਕੋਈ ਗੁਰੂ ਸਾਹਿਬ 'ਚ ਚੀਜ਼ ਨਹੀਂ, ਜੋ ਕਿ ਸਾਰੇ ਇਲਾਕੇ ਦੇ ਵਿੱਚ ਪੂਰਾ ਗੰਦ ਪੈ ਚੁੱਕਿਆ ਅਤੇ ਜੋ ਵੀ ਗੁਰੂ ਸਾਹਿਬ ਦੇ ਖਾਸ ਕਰਕੇ ਵਿੱਚ ਹੀ ਜੋ ਗਲੀਆਂ ਪੱਟੀਆਂ ਗਈਆਂ ਪੁਰਾਣੀਆਂ ਪਿਛਲੀਆਂ ਅਕਾਲੀ ਸਰਕਾਰ ਵੇਲੇ ਦੀਆਂ ਪੱਟੀਆਂ ਪਈਆਂ ਨੇ, ਉਹ ਹੀ ਉਵੇਂ ਦੀਆਂ ਪੱਟੀਆਂ ਪਈਆਂ ਨੇ, ਸਿਰਫ ਇੱਕ ਪਾਸੋਂ ਪੱਟੀ ਜਾਂਦੇ ਨੇ, ਦੂਜੇ ਪਾਸੇ ਉਹਦੇ 'ਤੇ ਮਾੜਾ ਮੋਟਾ ਥੁੱਥ ਮੁੱਥ ਕਰਕੇ ਅਤੇ ਜਿਹਨੂੰ ਕਹਿ ਲਓ ਵੀ ਪੋਚਾ ਹੀ ਫੇਰਿਆ ਜਾ ਰਿਹਾ। ਮੇਰੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਤੋਂ ਉਮੀਦਵਾਰ